ਓਏ ਪਾਣੀ ਖਿੱਚਣ ਡਿਆ ਓਏ ਓਏ ਉੱਤੇ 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 ਠੀਕ ਨਹੀਂ ਪਾਣੀ ਖਿੱਚਿਆ ਜਾਣ ਡਿਆ ਪਾਣੀ ਕਹਿੰਦੇ ਆ ਵਾ ਹੋ ਗਿਆ ਖਾਲੀ 11 ਵਜੇ ਲਾ ਉੱਤੇ ਪਾਣੀ ਖਿੱਚਦਾ ਪਿਆ ਉੱਥੇ ਪਾਣੀ ਹੈ ਕੁਛ ਨਹੀਂ ਹੁੰਦਾ ਪਰਾਂ ਨੂੰ ਜਾਣਾ ਇੱਧਰ ਨਹੀਂ ਹੁੰਦਾ ਇੱਧਰ ਹੀ ਆਉਣਾ ਹੈ ਪਰਾਂ ਨੂੰ ਜਾ ਪਹਿਲਾਂ ਉਹ ਹੁਣੇ ਕੱਟਾ ਬੜੀ ਕੱਟਾ ਕੀ ਪੱਲੀ ਲੈ ਗਿਆ ਓਏ ਇੱਧਰ ਆਓ ਭੱਜ ਕੇ ਵੇਖੋ ਭੱਜ ਕੇ ਛੇਤੀ ਆ ਛੇਤੀ ਛੇਤੀ ਕਿੰਨੀ ਸਪੀਡ ਬਾਕੀ ਦੱਸਾ ਭੱਜ ਲੋ ਭੈਣ ਦੇ ਆ ਗਿਆ ਜੀ ਆ ਗਈ ਪੇੜ ਸੰਗ ਦੇ ਲੱਗਾ ਹੋਇਆ ਪੇੜ ਗਿਆ ਉਹ ਨਿਕਲ ਥੱਲੇ ਨਿਕਲ ਲੋ ਆ ਗਿਆ ਉਹ ਹੀ ਆ ਗਈ ਓਏ है तुर गया आओ तुर गया बेटा दे तुर गया नहीं गया